बोलिए जगत गुरु भगवान श्री चंद्र महाराज की जय। आओ अज तुहानू दर्शन करवाउणे आ बहुत ही पवित्र अस्थान उदासी आश्रम डेरा बाबा किशन दास जी पिंड दुन्ने वाला नेड़े संगत कैंचियां जिला बठिंडा जिथे श्री मान ब्रह्मलीन बाबा प्रीतम दास महाराज जी के आशीर्वाद सदका अस्थान के मौजूदा गद्दी नशीन महंत जमुना दास जी वालों दुर्गा माता का विशाल जागरण करवाया गया। इस मौके बड़ी गिनती विच संगतां ने हाजरियां भरियां। महंत मनसा दास जी गऊशाला पक्का कलां, महंत गोपी दास जी गहरी बुटर अते स्वामी तरमुख दास जी लंग दे वड्डे सहयोग सदका करवाए गए। इस जागरण मौके वख-वख भजन मंडलियां ने सारी रात माता जी का गुणगान कर श्रद्धालु झूमन ला दते। इन्हां समागमां मौके प्रेजीडेंट महंत धूनी दास जी डेरा आकड़, महंत बूटी दास जी भूदन, महंत तारा दास जी कोट बख्तू, बाबा ज्ञान प्रकाश, महंत निर्मल दास जी ढैपी, बाबा मोहन दास जी चिश्ती समेत अनेक महापुरश पुजे। जागरण मौके झाकियों का सुंदर नज़ारा देखदा ही बनता सी। किन्ना सोना तेरा, किन्ना सोना तेरा भवन सजाया, किन्ना सोना तेरा भवन सजाया, जी करे वेखदा रवां विच जंगलां दे मंगल तू लाया, विच जंगलां दे मंगल तू लाया, जी करे वेखदा रवां किन्ना सोना तेरा भवन सजाया, किन्ना सोना तेरा भवन बनाया, जी करे वेखदा रवां किन्ना सोना तेरा भवन बनाया, किन्ना सोना तेरा भवन बनाया, जी करे वेखदा रवां मंगल सुनाया, जंगला दे मंगल सुनाया, जी करे देखदा रवा किन्ना सोना तेरा भवन सजाया, किन्ना सोना तेरा भवन सजाया, जी करे देखदा रवा किन्ना सोना तेरा भवन सजाया। ਭਗਵਾਨ ਦੇ ਕੰਮ ਕੀਤੇ ਨੇ ਕਹਿੰਦੇ ਬਜਰੰਗ ਬਾਈ।
तो लक्ष्मण जी भी होश आ गया, तो भगवान राम जी ने हनुमान जी की ड्यूटी लगा दी कि तुम जाके संजीवन मूर्ति का इंतजाम करो। तो हनुमान जी को संजीवन मूर्ति का पता नहीं सी, संजीवन मूर्ति मिली नहीं, की किया पूरे का पूरा पर्वत ही उठा के ले, पूरे का पूरा पर्वत ही उठा के ले राम भगवान जी के पास। संजीवन मूर्ति दी लक्ष्मण को,
ترجمة
ਡੇਰਾ ਬਾਬਾ ਕਿਸ਼ਨ ਦਾਸ ਜੀ ਪਿੰਡ ਦੁੰਨੇ ਵਾਲਾ ਜ਼ਿਲ੍ਹਾ ਬਠਿੰਡਾ ਦੀ ਧਰਤੀ 'ਤੇ ਸਫਲਤਾਪੂਰਵ ਸੰਪੰਨ ਹੋਏ ਇਸ ਦੁਰਗਾ ਮਾਤਾ ਦੇ ਜਾਗਰਣ ਮੌਕੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆਪਣੀ ਸ਼ਰਧਾ ਦਾ ਆਪ ਸਬੂਤ ਦੇ ਰਿਹਾ ਸੀ। ਇਹਨਾਂ ਸਮਾਗਮਾਂ ਨੂੰ ਸਫਲਤਾਪੂਰਵ ਨੇਪਰੇ ਚਾੜ੍ਹਨ ਵਿੱਚ ਨਗਰ ਨਿਵਾਸੀ ਸਮੂਹ ਡੇਰੇ ਦੇ ਸੇਵਾਦਾਰ ਗੁਰਭਾਈ ਸਾਹਿਬਾਨ ਅਤੇ ਇਲਾਕੇ ਦੀਆਂ ਸੰਗਤਾਂ ਦਾ ਵਿਸ਼ੇਸ਼ ਯੋਗਦਾਨ ਰਿਹਾ। ਸਾਡੇ ਰਿਪੋਰਟਰ ਗੌਰਵਗੜ੍ਹ ਸ਼ੇਪਰ ਨਾਲ ਗੱਲਬਾਤ ਕਰਦਿਆਂ ਪ੍ਰੈਜੀਡੈਂਟ ਮਹੰਤ ਧੁਨੀਦਾਸ ਜੀ ਡੇਰਾ ਆਕੜ ਵਾਲਿਆਂ ਨੇ ਆਪਣੇ ਵਿਚਾਰ ਰੱਖੇ। ਪਿੰਡ ਦੁੰਨੇ ਵਾਲਾ ਜ਼ਿਲ੍ਹਾ ਬਠਿੰਡਾ ਤੋਂ ਗੌਰਵਗੜ੍ਹ ਸ਼ੇਪਰ ਦੀ ਇਹ ਖਾਸ ਰਿਪੋਰਟ। ਮੈਂ ਵਸਾਇਆ ਜੀ ਕਰੇ ਦੇਖਦਾ ਰਵਾਂ ਕਿੰਨਾ ਸੋਹਣਾ ਤੇਰਾ ਭਵਨ ਸਜਾਇਆ ਕਿੰਨਾ ਸੋਹਣਾ ਤੇਰਾ ਭਵਨ ਸਜਾਇਆ ਜੀ ਕਰੇ ਦੇਖਦਾ ਰਵਾਂ ਵਿੱਚ ਜੰਗਲਾਂ ਮੰਗਲ ਤੋਂ ਲਾਇਆ ਵਿੱਚ ਜੰਗਲਾਂ ਦੇ ਮੰਗਲ ਤੋਂ ਲਾਇਆ ਪੂਜਾ
ਰਵਾ ਕਿੰਨਾ ਸੋਹਣਾ ਤੇਰਾ ਪਵਨ ਸਜਾਇਆ ਕਿੰਨਾ ਸੋਹਣਾ ਤੇਰਾ ਪਵਨ ਸਜਾਇਆ ਜੀ ਕਰੇ ਵੇਖਦਾ ਰਵਾ ਵਿੱਚ ਜੰਗਲਾਂ ਦੇ ਮੰਗਲ ਸੁਣਾਇਆ ਵਿੱਚ ਜੰਗਲਾਂ ਦੇ ਮੰਗਲ ਸੁਣਾਇਆ ਕਿੰਨਾ ਸੋਹਣਾ ਤੇਰਾ ਪਵਨ ਸਜਾਇਆ ਕਿੰਨਾ ਸੋਹਣਾ ਤੇਰਾ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਬੋਲ ਪੰਚ ਪਰਮੇਸ਼ਰ ਕੀ ਜੈ। ਡੇਰਾ ਬਾਬਾ ਕਿਸ਼ਨ ਦਾਸ ਜੀ ਮਹਾਰਾਜ ਪਿੰਡ ਦੁਨੇ ਕੀ ਕਲਾਂ ਮਹੰਤ ਜਮਨਾ ਦਾਸ ਜੀ ਨੇ ਆਜ ਅਸ਼ਟਮੀ ਮਾਂ ਧੂਮਾਵਤੀ ਜਯੰਤੀ ਸੀ। ਅਸ਼ਟਮੀ ਚਾਨਣਾ ਪੱਖ ਬੜੇ ਧੂਮਧਾਮ ਨਾਲ ਸਾਰੀ ਸੰਗਤ ਦੇ ਸੰਯੋਗ ਨਾਲ ਮਹਾਰਾਜ ਜੀ ਨੇ ਜਾਗਰਣ ਕਰਵਾਇਆ। ਮਹੰਤ ਜਮਨਾਦਾਸ ਜੀ ਨੇ ਉਹਨਾਂ ਦੇ ਸੰਯੋਗੀ ਮਹੰਤ ਗੋਪੀਦਾਸ ਗਹਿਰੀ ਬੂਟਰ ਮਹੰਤ ਸਾਡਾ ਮਨਸਾਦਾਸ ਦਾਏ ਕਲਾਂ ਸਾਰੇ ਹੀ ਇਹੀ ਦੇਖਦਾ ਹੈ ਮਹਾਰਾਜ ਜਮਨਾਦਾਸ ਜੀ ਦੇ ਨਾਲ ਮੋਢਾ ਲਾ ਕੇ ਮੋਢੇ ਤੋਂ ਮੋਢਾ ਜੋੜ ਕੇ ਕੰਮ ਪੂਰੇ ਕਰਵਾ ਰਿਹਾ ਹੈ। ਤਿਰਮੁਖ ਦਾਸ ਲੰਗ ਇਹ ਮਹਾਰਾਜ ਸਾਰੇ ਸੰਯੋਗ ਸੰਗਤ ਦੀ ਸੇਵਕ ਜਿਹੜੇ ਹੈ ਸਾਰੇ ਦੇ ਸੰਯੋਗ ਨਾਲ ਬੜੇ ਧੂਮਧਾਮ ਨਾਲ ਅਸ਼ਟਮੀ ਜਾਗਰਣ ਕਰਵਾਇਆ ਗਿਆ। ਐਂ ਭਗਵਾਨ ਜੀ ਕਿਰਪਾ ਰੱਖੇ ਮਾਂ ਭਗਵਤੀ ਜਮਨਾ ਦਾਸ ਦਿਨ ਦੂਨੀ ਰਾਤ ਚੌਗਣੀ ਤਰੱਕੀ ਕਰੇ। ਇਸੇ ਤਰ੍ਹਾਂ ਹੀ ਪ੍ਰੋਗਰਾਮ ਕਰਵਾਉਂਦਾ ਰਹੇ ਸੰਤ ਮਹਾਤਮਾ ਆਉਂਦੇ ਰਹੇ ਸੰਗਤ ਲੰਗਰ ਭੰਡਾਰਾ ਛਕਦੀ ਰਹੇ ਤਾਂ ਪਿੰਡ ਤਰੱਕੀ ਕਰਦਾ ਰਹੇ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਮਹਾਮਾਈ ਕੀ ਜੈ। ਬੋਲ ਪੰਚ ਪਰਮੇਸ਼ਰ ਕੀ ਜੈ। ਬੋਲ ਸੰਤ ਮਹਾਤਮਾ ਕੀ ਜੈ। ਬੋਲ ਨਗਰ ਖੇੜੇ ਕੀ ਜੈ।